ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਥੋੜੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ, ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜ਼ਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ।
सानू ताना मारदियां मिहणा मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन्न के अपील करदा, स्कूलों दे विच अपने बच्चे अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ, ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ,
ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ।
इस करके इन्नियां बेनतियां तुहानूं करदा। अखीर ते कहना है एक गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच जिहड़ी सदी दे विच आपां हुण जिउ रहे हैं तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ बोलियां कला बोल चाल करके नहीं हुंदा कि बोली कला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है जेड़े कह दिंदे हो बाहरले मुल्कां च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया।
ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ, 22 ਨੂੰ ਆਪਾਂ ਫੇਰ ਭੁੱਲ ਜਾਂਦੇ ਹਾਂ।
कि बोली का भी साडे नाल कोई नाता है, बोली का भी साडी जिंदगी च कोई महत्व आ, वो सारियां गल्लां भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी मां बोली जिंदाबाद, पंजाबी जिउंदी रही तां पंजाबी जिउंदे रहणगे। अज मां बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी मां बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत दे उत्ते मां बोली हासिल नहीं होनी, मां बोली हासिल नहीं होनी। ते मां बोली मर गई, साड़ी सभ्यता ने मर जाना, साड़ी विरासत ने मर जाना, साढ़े इतिहास ने मर मिट जाना, साढ़े विरसे ने खत्म हो जाना। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा
ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ
कि ऐसे सदी दे विच ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ,
याद रखियो, ਇੱਕੋ अपील करदा ਸਮੁੱਚੇ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ अपील करदा, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ ਤੇ ਕੋਈ ਪਾਬੰਦੀ ਕੋਈ ਜੁਰਮਾਨਾ ਤਾਂ ਨਹੀਂ ਆ, ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ। ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ ਟਿੱਪਣੀਆਂ ਪੰਜਾਬੀ ਚ ਕਰੋ, ਸੁਨੇਹਾ ਪੰਜਾਬੀ ਚ ਭੇਜੋ, ਦਸਖਤ ਪੰਜਾਬੀ ਚ ਕਰੋ, ਘਰਾਂ ਦੇ ਬੋਰਡ ਦੁਕਾਨਾਂ ਦੇ ਬੋਰਡ ਪੰਜਾਬੀ ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ
ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ,
मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आप आने वाली नस्लों को जाग ला के जानी आ कि ये साडी माँ है। असी किसी कीमत के उत्ते इस माँ नूं बाजारू मंडी च नहीं बेचना, पर जो असी अज बेच रहे हैं दुख हुंदा बाई। तां तुहानूं अपील करदा कि बोली गई तो पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैने आ, वड्डे वड्डे टेंट ला के वड्डे वड्डे बुलारे बुला लैने आ। बस वो एक दिन तक सीमित होंदा है। 22 नूं आपां फिर भुल जाने आ कि बोली दा भी साडे नाल कोई नाता है, बोली दा भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया,
ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ
ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ,
ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ? ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ
ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ
ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਤਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ।
मैं सोचदा हुन्ना कई वारी बाहर बैठे मुल्खां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब दी धरती, पंजाब दे विरसे, पंजाब दे इतिहास तो जाणू कराओ। उन्हां दा मोह पंजाब दे पाणियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है? दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है? मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी। वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चों, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं है। की पंजाबी सही पढ़ाई जाती है? घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है? आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे
कि 21 तरीक आए तो आप समागम कर लगे, बड़े बड़े समागम कर लें, बड़े बड़े टेंट ला के बड़े बड़े बुलारे बुला लें। बस वो एक दिन तक सीमित होंदा है। 22 नूं आपां फिर भुल जाने हैं कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने हैं। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे ਵੱਲ वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल ये साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरण वल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, ਜਿਹੜੇ ਕਹਿੰਦੇ ਆ कि ਅਸੀਂ बहुत सौखे हाँ, ਅਸੀਂ बहुत कमाया, ਅਸੀਂ बहुत कुछ इकट्ठा कर लिया। वो मैं कहना ਅਸੀਂ गमाया ही गमाया बई, कमाया कख भी नहीं। ਅਸੀਂ अपने बच्चों को गमा रहे हैं, ਅਸੀਂ अपने बोली को गमा रहे हैं, ਅਸੀਂ अपने विरसे अपने इतिहास को गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानू खास करके कहना चाहुंदा, अपने बच्चों को पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे।
पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, बड़े बड़े समागम कर लेने आ, बड़े बड़े टेंट ला के बड़े बड़े बुलारे बुला लेने आ, बस वो एक दिन तक सीमित होंदा है। 22 नूं आपां फिर भुल जाने आ कि बोली दा भी साडे नाल कोई नाता है, बोली दा भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा।
जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं। ओए भाई, थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है, वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ, गुलामां दी बोली बोलन लग गए, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी,
ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਿਖਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫੇਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ,
ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ,
मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आप आने वाली नस्लों को जाग ला के जानी आ कि ये साडी माँ है। असी किसी कीमत के उत्ते इस माँ नूं बाजारू मंडी च नहीं बेचना, पर जो असी अज बेच रहे हैं दुख हुंदा बाई। तां तुहानूं अपील करदा कि बोली गई तो पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैने आ, वड्डे वड्डे टेंट ला के वड्डे वड्डे बुलारे बुला लैने आ। बस वो एक दिन तक सीमित होंदा है। 22 नूं आपां फिर भुल जाने आ कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन उत्ते मुबारकबाद दिना। पंजाबी माँ बोली जिंदाबाद। पंजाबी जाउंदी रही तो पंजाबी जाउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे अपने इतिहास नूं गमा रहे हैं। की फायदा होया जे
ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ। ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ। ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ
ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨੇ ਸਾਡਾ ਕਿਉਂ ਲਗਾ, ਕਿਉਂ ਮੋਹ ਹੈ, ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ,
ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ
किड्डी फिक्र करने वाली गल है कि साडी माँ बोली पंजाबी भी मरण वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का एक दूजे नाल गलबात करन दा जरिया है। नहीं, साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब दे पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे, गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्हां ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है,
ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ।
ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ।
ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ
ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ, ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ, ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ।
सानू ताना मारदियां मिहणा मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च कमा रहे हो। याद रखियो, इक्को अपील करदा समुचे पंजाबियों नूं हत्थ बन्न के अपील करदा, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ ਤੇ ਕੋਈ ਪਾਬੰਦੀ ਕੋਈ ਜੁਰਮਾਨਾ ਤਾਂ ਨਹੀਂ ਆ, ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ। ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ ਟਿੱਪਣੀਆਂ पंजाबी च करो, सुनेहा पंजाबी च भेजो, दस्तखत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस मां नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी मां बोली पंजाबी नूं, वो ना होवे कि 21 तरीक आए ते आपां समागम कर लगे, वड्डे वड्डे समागम कर लैंदे आ, बड़े बड़े टेंट ला के बड़े बड़े बुलारे बुला लैंदे आ, बस वो एक दिन तक सीमित होंदा है। 22 नूं आपां फिर भुल जाने आ कि बोली दा भी साडे नाल कोई नाता है, बोली दा भी साडी जिंदगी च कोई महत्व आ, वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार गौर करो, यार गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी मां बोली जिंदाबाद, पंजाबी जिउंदी रही तां पंजाबी जिउंदे रहणगे। अज मां बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी मां बोली पंजाबी भी मरन वाल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां,
ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ।
इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी आपां आउण वालियां नस्लां नूं जाग ला के जानी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया।
ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ, 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ।
कि बोली का भी साडे नाल कोई नाता है, बोली का भी साडी जिंदगी च कोई महत्व आ, वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा
ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ, ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ
ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ, ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ,
याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चों अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ, ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते
ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ,
मेरी माँ बोली नहीं मर सकती। बस जिन्ना चिर साह चलते ने पीढ़ी दर पीढ़ी ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ,
ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ
ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ,
ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ
ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ, ਸਮੁੱਚੇ ਪੰਜਾਬੀਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਆ ਟਿੱਪਣੀਆਂ
ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ।
मैं सोचदा हुन्ना कई वारी बाहर बैठे मुल्खां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब दी धरती, पंजाब दे विरसे, पंजाब दे इतिहास तो जाणू कराओ। उन्हां दा मोह पंजाब दे पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है? दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है? मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ। की पंजाबी सही पढ़ाई जाती है? घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है? आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सौ पंजाबीओ रल मिल के अपनी माँ बोली पंजाबी नूं, वो ना होवे
21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ,
पर ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ।
जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा है। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे, गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी,
ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ,
दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ। ਓਏ ਬਾਈ, ਥੋੜੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ,
मेरे खून नाल लिखो मेरी माँ बोली दा कायदा, जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ
ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ। ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ। ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ
कि ऐसे सदी ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ ਸਾਡੀ ਬੋਲੀ ਵੀ ਖਾਤਮੇ ਵੱਲ ਵਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ। ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ,
ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ
किड्डी फिक्र करने वाली गल है कि साडी माँ बोली पंजाबी भी मरण वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं। ओए भाई, थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ, गुलामां दी बोली बोलन लग गई, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चों, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ। कि पंजाबी सही पढ़ाई जाती है?
ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ ਟਿੱਪਣੀਆਂ ਪੰਜਾਬੀ ਚ ਕਰੋ, ਸੁਨੇਹਾ ਪੰਜਾਬੀ ਚ ਭੇਜੋ, ਦਸਖਤ ਪੰਜਾਬੀ ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ।
ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ।
ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ
ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜ਼ਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ।
ਸਾਨੂੰ ਤਾਨਾ ਮਾਰਦਿਆਂ ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ,
ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ।
इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैंदे आ, वड्डे वड्डे टेंट ला के वड्डे वड्डे बुलारे बुला लैंदे आ। बस वो एक दिन तक सीमित हुंदा है। 22 नूं आपां फिर भुल जाने आ कि बोली दा भी साडे नाल कोई नाता है, बोली दा भी साडी जिंदगी च कोई महत्व आ। वो सारियां गल्लां भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके कि असीं भी साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं। ओए भाई, थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया।
ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ, 22 ਨੂੰ ਆਪਾਂ ਫੇਰ ਭੁੱਲ ਜਾਂਦੇ ਹਾਂ।
कि बोली का भी साडे नाल कोई नाता है, बोली का भी साडी जिंदगी च कोई महत्व आ, वो सारियां गल्लां भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल ये साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा।
ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਹੈ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ
कि ऐसे सदी दे विच ਜਿਹੜੀ सदी दे विच आपां हुण जिउ रहे हैं, तकरीबन 1600 बोली है ਜਿਹੜੀ ਉਹ मर जानी है। ਉਹਨਾਂ ਦੇ ਵਿੱਚੋਂ ਪੰਜਾਬੀ भी एक है। ਇਹ ਕਿੱਡਾ चिंता का विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो।
याद रखियो, इक्को अपील करदा समुचे पंजाबियों नूं, हत्थ बन्न के अपील करदा, स्कूलों दे विच अपने बच्चों अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, बड़े बड़े समागम कर लैने, बड़े बड़े टेंट ला के बड़े बड़े बुलारे बुला लैने, बस वो एक दिन तक सीमित होंदा है। 22 नूं आपां फिर भुल जाने कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते
ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ,
मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आप आने वाली नस्लों को जाग ला के जानी आ कि ये साडी माँ है। असी किसी कीमत के उत्ते इस माँ नूं बाजारू मंडी च नहीं बेचना, पर जो असी अज बेच रहे हैं दुख हुंदा बाई। तां तुहानूं अपील करदा कि बोली गई तो पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैने आ, वड्डे वड्डे टेंट ला के वड्डे वड्डे बुलारे बुला लैने आ। बस वो एक दिन तक सीमित हुंदा है। 22 नूं आपां फिर भुल जाने आ कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिना। पंजाबी माँ बोली जिंदाबाद। पंजाबी जाउंदी रही तो पंजाबी जाउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का, एक दूजे नाल गलबात करन दा जरिया है। नहीं, साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बाई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया करो।
ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ
ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ, ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨੇ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ,
ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ
ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਆ ਟਿੱਪਣੀਆਂ
ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਤਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ।
मैं सोचदा हुन्ना कई वारी बाहर बैठे मुल्खां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब दी धरती, पंजाब दे विरसे, पंजाब दे इतिहास तो जाणू कराओ। उन्हां दा मोह पंजाब दे पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे कट कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्तखत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे
कि 21 तरीक आए तो आप समागम कर लगे, बड़े बड़े समागम कर लें, बड़े बड़े टेंट ला के बड़े बड़े बुलारे बुला लें। बस वो एक दिन तक सीमित होंदा है। 22 नूं आपां फिर भुल जाने हैं कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने हैं। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे ਵੱਲ वध रही है। इस करके फिर मैं पूरी दुनिया 'ਚ बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, ਜਿਹੜੇ ਕਹਿੰਦੇ ਆ कि ਅਸੀਂ बहुत सौखे हाँ, ਅਸੀਂ बहुत कमाया, ਅਸੀਂ बहुत कुछ इकट्ठा कर लिया। वो मैं कहना ਅਸੀਂ गमाया ही गमाया बई, कमाया कख भी नहीं। ਅਸੀਂ अपने बच्चों ਨੂੰ गमा रहे हैं, ਅਸੀਂ अपने बोली ਨੂੰ गमा रहे हैं, ਅਸੀਂ अपने विरसे अपने इतिहास ਨੂੰ गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानू खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे।
पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना है कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे। गल याद रखियो। सानू ताना मारदियां, मिहणा मारदियां पंजाबी दे बहुत वड्डे शायर फिरोजदीन सरफ ने की लिखिया है, मुठ्ठा मीट के नुकरे हाँ बैठी, मुठ्ठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं, हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैंदे आ, वड्डे वड्डे टेंट ला के वड्डे वड्डे बुलारे बुला लैंदे आ, बस वो एक दिन तक सीमित हुंदा है। 22 नूं आपां फिर भुल जाने आ कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जाउंदी रही तां पंजाबी जाउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा।
जो बड़ियां अहम ने कि दुनिया दे विच एक गल ये साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब दी धरती, पंजाब दे विरसे, पंजाब दे इतिहास तो जाणू कराओ। उन्हां दा मोह पंजाब दे पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी,
ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ,
ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ,
मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं जाग ला के जानी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बाई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे, अपने इतिहास नूं गमा रहे हैं। की फायदा होया जे
ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ। ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ। ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ। ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ।
ਅਸੀਂ ਵੀ ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ
कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना है कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां मिहणा मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च कमा रहे हो। याद रखियो, इक्को अपील करदा समुचे पंजाबियों नूं हत्थ बन्न के अपील करदा, स्कूलों दे विच अपने बच्चों अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, की पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए ते आपां समागम कर लगे, वड्डे वड्डे समागम कर लैंदे आ, वड्डे वड्डे टेंट ला के वड्डे वड्डे बुलारे बुला लैंदे आ। बस वो एक दिन तक सीमित हुंदा है। 22 नूं आपां फिर भुल जाने आ कि बोली दा भी साडे नाल कोई नाता है, बोली दा भी साडी जिंदगी च कोई महत्व आ। वो सारियां गल्लां भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे ਵੱਲ वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है
कि साडी माँ बोली पंजाबी भी मरण वाल वध रही है। पंजाबियों, बोलियां कला बोल चाल करके नहीं हुंदा कि बोली कला बोलन चलन का एक दूजे नाल गलबात करन दा जरिया है। नहीं, साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों को गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है? दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा है। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना है कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ। की पंजाबी सही पढ़ाई जाती है? घरे आके पुछो अपने जवाकां नूं
कि तैनूं लिखना पंजाबी सही आउंदा है, पढ़ना सही आउंदा है, आपां होर ही पासे तुरे फिरदे हां। आ टिप्पणियां पंजाबी च करो, सुनेहा पंजाबी च भेजो, दस्तखत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी आपां आउण वालियां नस्लां नूं जाग ला के जानी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है
ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ। ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ।
ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ,
दसो यार, हर साल गेड़ा मरवाया करो, कई साल नहीं आउंदे, ये कह दिंने आ कि काम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया दे नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे, गल याद रखियो। सानू ताना मारदियां, मिहणा मारदियां पंजाबी दे बहुत वड्डे शायर फिरोजदीन सरफ ने की लिखिया है, मुठ्ठा मीट के नुकरे हाँ बैठी, मुठ्ठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चों, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी आपां आउण वालियां नस्लां नूं जाग ला के जानी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, वड्डे वड्डे समागम कर लैंदे आ, वड्डे वड्डे टेंट ला के वड्डे वड्डे बुलारे बुला लैंदे आ, बस वो एक दिन तक सीमित हुंदा है। 22 नूं आपां फिर भुल जाने आ कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते
ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ, ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ
पंजाबी दे बहुत बड़े शायर फिरोजदीन सरफ ने की लिखिया है, मुठ्ठा मीट के नुकरे हाँ बैठी, मुठ्ठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन्न के अपील करदा, स्कूलों दे विच अपने बच्चे अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ना होवे कि 21 तरीक आए तो आप समागम कर लगे, ਵੱਡੇ ਵੱਡੇ समागम कर ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। बस वो एक दिन तक सीमित ਹੁੰਦਾ है। 22 ਨੂੰ ਆਪਾਂ फिर भुल जाने आ कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास,
ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ
करदा। अखीर ते कहना एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी आपां आउण वालियां नस्लां नूं इह जाग ला के जानी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बाई, कमाया कख भी नहीं।
ਅਸੀਂ ਆਪਣੇ ਬੱਚਿਆਂ ਨੂੰ ਗਵਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਵਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਵਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲਾ ਜਾਂਦੇ ਆ।
सो इस करके बई तुहानू हथ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया 'च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे,
ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ,
ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ,
ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ ਤੇ ਕੋਈ ਪਾਬੰਦੀ ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ।
ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ
ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ।
ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ
ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ।
ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ
ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਆ ਟਿੱਪਣੀਆਂ
ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ।
मैं सोचदा हुन्ना कई वारी बाहर बैठे मुल्खां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया करो। पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ। की पंजाबी सही पढ़ाई जाती है? घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है? आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्तखत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे
21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ, ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ, ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ।
पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे कट कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुट्टी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चों, अपने जवाकों दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे कि 21 तरीक आए तो आप समागम कर लगे, बड़े बड़े समागम कर लें, बड़े बड़े टेंट ला के बड़े बड़े बुलारे बुला लें, बस वो एक दिन तक सीमित होंदा है। 22 नूं आपां फिर भुल जाने हैं कि बोली का भी साडे नाल कोई नाता है, बोली का भी साडी जिंदगी च कोई महत्व आ। वो सारियां गल्लां भुला जाने हैं। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा।
जो बड़ियां अहम ने कि दुनिया दे विच एक गल साफ हो चुकी है कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करने वाली गल है कि साडी माँ बोली पंजाबी भी मरण वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं। ओए भाई, थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे इकट्ठ कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया है कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना है कि जिहड़ी कौम दी बोली मर जाती है, वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ, गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे, गल याद रखियो। सानू ताना मारदियां, मिहणा मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी,
ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ,
ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ, ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ,
मेरे खून नाल लिखो मेरी माँ बोली दा कायदा, जिन्ना चਿਰ मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चਿਰ साह चलते ने पीढ़ी दर पीढ़ी ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸੌ ਪੰਜਾਬੀਓ ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ, ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ
ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ। ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ। ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ। ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ
कि ऐसे सदी ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ ਸਾਡੀ ਬੋਲੀ ਵੀ ਖਾਤਮੇ ਵੱਲ ਵਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ,
ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਹੈ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ
किड्डी फिक्र करने वाली गल है कि साडी माँ बोली पंजाबी भी मरण वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन का एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं। ओए भाई, थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती के उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे कट कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। और पंजाबीओ, गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहना मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे, अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है,
ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ। ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਿਖਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ।
ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ ਕਰੋ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ, ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ।
ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ
ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ।
ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨੇ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ।
ਸਾਨੂੰ ਤਾਨਾ ਮਾਰਦਿਆਂ ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ,
ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ।
इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा। जिन्ना चिर मेरे साह चलते ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है जेड़े कह दिंदे हो बाहरले मुल्कां च बैठे कि साढ़े जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया।
ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਗਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ, 22 ਨੂੰ ਆਪਾਂ ਫੇਰ ਭੁੱਲ ਜਾਂਦੇ ਹਾਂ।
कि बोली का भी साडे नाल कोई नाता है, बोली का भी साडी जिंदगी च कोई महत्व आ, वो सारियां गल्लां भुल भुला जाने आ। सो इस करके बई तुहानूं हत्थ बन के अपील आ, बेनती है यार, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। अज माँ बोली दिहाड़े दे उत्ते दुनिया दे कोने कोने विच बसदे पंजाबियां नूं ढेर सारियां मुबारकां। कुछ गल्लां जिहड़ियां मैं तुहाडे नाल सांझियां करनियां चाहुंदा, जो बड़ियां अहम ने कि दुनिया दे विच एक गल साफ हो चुकी है कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते, चाहे पूरी दुनिया की दौलत इकट्ठी कर लियो, किसी भी कीमत दे उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जेड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया, पंजाब की धरती, पंजाब के विरसे, पंजाब के इतिहास तो जाणू कराओ। उन्हां दा मोह पंजाब के पानियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंदे आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा।
ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਹੈ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ, ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਾਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ, ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਈਏ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ
ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਸਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ, ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ, ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ,
याद रखियो, इक्को अपील करदा समुचे पंजाबियों नूं, हत्थ बन्न के अपील करदा, स्कूलों दे विच अपने बच्चों अपने जवाकां दे मगर जाके पता करो कि पंजाबी बोलण ते कोई पाबंदी कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ टिप्पणियां पंजाबी च करो, सुनेहा पंजाबी च भेजो, दस्तखत पंजाबी च करो, घरां दे बोर्ड दुकानां दे बोर्ड पंजाबी च लिखो, हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ, ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਆ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद, पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कल्ला बोल चाल करके नहीं हुंदा कि बोली कल्ला बोलन चलन दा एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते
ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਈਆਂ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ,
मेरी माँ बोली नहीं मर सकती। बस जिन्ना चिर साह चलते ने पीढ़ी दर पीढ़ी आप आने वाली नस्लों को जाग ला के जानी आ कि ये साडी माँ है। असी किसी कीमत के उत्ते इस माँ नूं बाजारू मंडी च नहीं बेचना, पर जो असी अज बेच रहे हैं दुख हुंदा बाई। तां तुहानूं अपील करदा कि बोली गई तो पंजाबी गए। सवाओ पंजाबीओ, रल मिल के अपनी माँ बोली पंजाबी नूं। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, गौर करो यार, गौर करो। बहुत वड्डी गल आ, मैं पहले ही बोलती सी कि ऐसे सदी दे विच साडा भी नंबर लग चुके हैं कि असीं भी, साडी बोली भी खात्मे वाल वध रही है। इस करके फिर मैं पूरी दुनिया च बैठे पंजाबियां नूं अज दे दिन दे उत्ते मुबारकबाद दिंदा। पंजाबी माँ बोली जिंदाबाद। पंजाबी जिउंदी रही तां पंजाबी जिउंदे रहणगे। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ कि ऐसे सदी दे विच, जिहड़ी सदी दे विच आपां हुण जिउ रहे हैं, तकरीबन 1600 बोली है जिहड़ी वो मर जानी है। उन्हां दे विचों पंजाबी भी एक है। ये किड्डा चिंता दा विषय है, किड्डी फिक्र करन वाली गल है कि साडी माँ बोली पंजाबी भी मरन वाल वध रही है। पंजाबीओ, बोलियां कला बोल चाल करके नहीं हुंदा कि बोली कला बोलन चलन दा, एक दूजे नाल गलबात करन दा जरिया नहीं। साडे गीत, साडियां कहानियां, साडियां कवितावां, साडे विरसे, साडे इतिहास, साडे धार्मिक फलसफे, ये सारे बोली करके जाउंदे आ। जे एक बारी बोली मार ली, याद रखो मेरी गल नूं, दुनिया भर दी धन दौलत इकट्ठी कर लोगे, दुनिया भर दे सुख आराम इकट्ठे कर लोगे, प्राप्त कर लोगे, पर किसी भी कीमत दे उत्ते चाहे पूरी दुनिया की दौलत इकट्ठी कर लियो, किसी भी कीमत के उत्ते माँ बोली हासिल नहीं होनी, माँ बोली हासिल नहीं होनी। ते माँ बोली मर गई, साड़ी सभ्यता ने मर जाना, साड़ी विरासत ने मर जाना है, साढ़े इतिहास ने मर मिट जाना है, साढ़े विरसे ने खत्म हो जाना है। इस करके कहना है, जेड़े कह दिंदे हो बाहरले मुल्कां 'च बैठे कि साडे जवाक पंजाबी बहुत सोहनी बोलते हैं, ओए भाई थोड़ी अगली पीढ़ी ने बोलना भी छड्ड देना, भुल जाना है। मैं सोचदा हुन्ना कई बारी बाहर बैठे मुल्कां दे विच लोकां दीयां गल्लां बारे सुन के, जिहड़े कहंदे आ कि असीं बहुत सौखे हाँ, असीं बहुत कमाया, असीं बहुत कुछ इकट्ठा कर लिया। वो मैं कहना असीं गमाया ही गमाया बाई, कमाया कख भी नहीं। असीं अपने बच्चों नूं गमा रहे हैं, असीं अपने बोली नूं गमा रहे हैं, असीं अपने विरसे, अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा, अपने बच्चों नूं पंजाब गेड़ा मरवाया,
ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ। ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ। ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਹੈ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸੌ ਪੰਜਾਬੀਓ ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ, ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ
ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ। ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ,
ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ, ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁੱਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ
ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਹੈ। ਨਹੀਂ, ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ, ਪਰ ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ, ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਆ। ਟਿੱਪਣੀਆਂ
ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਤਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਹੈ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ। ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ।
मैं सोचदा हुन्ना कई वारी बाहर बैठे मुल्खां दे विच लोकां दीयां गल्लां बारे सुन के, जिहड़े कहंदे आ कि असी बहुत सौखे हाँ, असी बहुत कमाया, असी बहुत कुछ इकट्ठा कर लिया। वो मैं कहना असी गमाया ही गमाया बई, कमाया कख भी नहीं। असी अपने बच्चों नूं गमा रहे हैं, असी अपने बोली नूं गमा रहे हैं, असी अपने विरसे अपने इतिहास नूं गमा रहे हैं। की फायदा होया जे चंद छिक्के इकट्ठे कर लोगे, डॉलर इकट्ठे कर लोगे। तुहानूं खास करके कहना चाहुंदा अपने बच्चों नूं पंजाब गेड़ा मरवाया, पंजाब दी धरती, पंजाब दे विरसे, पंजाब दे इतिहास तो जाणू कराओ। उन्हां दा मोह पंजाब दे पाणियां नाल पवाओ, उन्हां दी यारी पंजाब दीयां हवावां नाल पवाओ। दसो कि ये साडी वो धरती है जिहड़ी धरती दे उत्ते साडे पुरखियां दा, साडे शहीदां दा खून डुलिया। ये धरती ने साडा क्यों लगा, क्यों मोह है, दसो यार। हर साल गेड़ा मरवाया करो, कई साल नहीं आउंदे। ये कह दिंने आ कि कम छड्डना पू, घाटा ना पै जे, पर जिहड़ा घाटा दूजे पासे खाओगे वो कदे पूरा नहीं होना। ये मेरी गल याद रखियो। अज मैं पाकिस्तान बैठे मेरे पंजाबी भरावां नूं मुबारकबाद देना चाहुंदा। अज उन्होंने लाहौर दे विच, पाकपतन दे विच, फैसलाबाद दे विच, गुजरांवाले दे विच बहुत वड्डे कट कीते ने पंजाबी माँ बोली नूं बचाउण दे लई। बाबे नजमी वर्गे, अहमद रजे वर्गे, अफजल शहर वर्गे, अंजम गिल वर्गे, कई होर मेरे सज्जन मित्र जिहड़े पाकिस्तानी पंजाबी भरा ने, उन्होंने भी बीड़ा चुक्या होया कि पंजाबी नूं किसी भी रूप दे विच आपां बचाउणा है। सो इस करके हमेशा तुहानूं कहंदा रहना कि जिहड़ी कौम दी बोली मर जाती है वो कौमां मर जांदियां ने, वो कौमां दुनिया के नक्शे तो मिट जांदियां ने। वो पंजाबीओ गुलामां दी बोली बोलन लग गए हैं, गुलामां दी, ते गुलाम हमेशा पिंजरे च कैद हुंदे आ। गल याद रखियो। सानू ताना मारदियां, मेहणा मारदियां पंजाबी दे बहुत बड़े शायर फिरोजदीन सरफ ने की लिखिया है, मुठा मीट के नुकरे हाँ बैठी, मुठा मीट के नुकरे हाँ बैठी, टुटी होई सतार बाबियां दी, वे सरफ जिन्ना ने ना पुछी बात मेरी, वे मैं बोली हाँ उन्हां पंजाबियां दी, मैं बोली हाँ उन्हां पंजाबियां दी। बहुत सस्ते च गमा रहे हो। याद रखियो, इक्को अपील करदा समुचे पंजाबियों नूं हत्थ बन के अपील करदा, स्कूलों दे विच अपने बच्चे अपने जवाकां दे मगर जाके पता करो कि पंजाबी बोलण ते कोई पाबंदी, कोई जुर्माना तो नहीं आ, कि पंजाबी सही पढ़ाई जाती है। घरे आके पुछो अपने जवाकां नूं कि तैनूं लिखना पंजाबी सही आउंदा है, पढ़ना सही आउंदा है। आपां होर ही पासे तुरे फिरदे आ। टिप्पणियां पंजाबी च करो, सुनेहा पंजाबी च भेजो, दस्खत पंजाबी च करो, घरां दे बोर्ड, दुकानां दे बोर्ड पंजाबी च लिखो। हर थां ते पंजाबी नूं पहल दिओ, हर थां ते पंजाबी नूं पहल दिओ। इस करके इन्नियां बेनतियां तुहानूं करदा। अखीर ते कहना है एक गल, ये गल हमेशा याद रखियो ते हमेशा दोहराउंदे रहो कि मेरे खून नाल लिखो मेरी माँ बोली दा कायदा, मेरे खून नाल लिखो मेरी माँ बोली दा कायदा, जिन्ना चिर मेरे साह चलदे ने मेरी माँ बोली नहीं मर सकती, मेरी माँ बोली नहीं मर सकती। बस जिन्ना चिर साह चलदे ने पीढ़ी दर पीढ़ी आपां आउण वालियां नस्लां नूं इह जाग ला के जाणी आ कि ये साडी माँ है। असीं किसी कीमत दे उत्ते इस माँ नूं बाजारू मंडी च नहीं बेचना, पर जो असीं अज बेच रहे हैं दुख हुंदा बाई। तां तुहानूं अपील करदा कि बोली गई तां पंजाबी गए। सवाओ पंजाबीओ, रल मिल के अपनी माँ बोली पंजाबी नूं। वो ना होवे
21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਆ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਆ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਆ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਆ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ, ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ, ਦੁਨੀਆ ਭਰ ਦੇ ਸੁੱਖ ਆਰਾਮ ਇਕੱਠੇ ਕਰ ਲਓਗੇ, ਪ੍ਰਾਪਤ ਕਰ ਲਓਗੇ, ਪਰ ਕਿਸੇ ਵੀ ਕੀਮਤ ਦੇ ਉੱਤੇ, ਚਾਹੇ ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰ ਲਿਓ, ਕਿਸੇ ਵੀ ਕੀਮਤ ਦੇ ਉੱਤੇ ਮਾਂ ਬੋਲੀ ਹਾਸਲ ਨਹੀਂ ਹੋਣੀ, ਮਾਂ ਬੋਲੀ ਹਾਸਲ ਨਹੀਂ ਹੋਣੀ। ਤੇ ਮਾਂ ਬੋਲੀ ਮਰ ਗਈ, ਸਾਡੀ ਸੱਭਿਅਤਾ ਨੇ ਮਰ ਜਾਣਾ, ਸਾਡੀ ਵਿਰਾਸਤ ਨੇ ਮਰ ਜਾਣਾ, ਸਾਡੇ ਇਤਿਹਾਸ ਨੇ ਮਰ ਮਿਟ ਜਾਣਾ, ਸਾਡੇ ਵਿਰਸੇ ਨੇ ਖਤਮ ਹੋ ਜਾਣਾ। ਇਸ ਕਰਕੇ ਕਹਿਣਾ, ਜਿਹੜੇ ਕਹਿ ਦਿੰਦੇ ਹੋ ਬਾਹਰਲੇ ਮੁਲਕਾਂ 'ਚ ਬੈਠੇ ਕਿ ਸਾਡੇ ਜਵਾਕ ਪੰਜਾਬੀ ਬਹੁਤ ਸੋਹਣੀ ਬੋਲਦੇ ਆ, ਓਏ ਬਾਈ, ਤੁਹਾਡੀ ਅਗਲੀ ਪੀੜ੍ਹੀ ਨੇ ਬੋਲਣਾ ਵੀ ਛੱਡ ਦੇਣਾ, ਭੁੱਲ ਜਾਣਾ। ਮੈਂ ਸੋਚਦਾ ਹੁੰਦਾ ਕਈ ਵਾਰੀ ਬਾਹਰ ਬੈਠੇ ਮੁਲਕਾਂ ਦੇ ਵਿੱਚ ਲੋਕਾਂ ਦੀਆਂ ਗੱਲਾਂ ਬਾਰੇ ਸੁਣ ਕੇ, ਜਿਹੜੇ ਕਹਿੰਦੇ ਆ ਕਿ ਅਸੀਂ ਬਹੁਤ ਸੌਖੇ ਹਾਂ, ਅਸੀਂ ਬਹੁਤ ਕਮਾਇਆ, ਅਸੀਂ ਬਹੁਤ ਕੁਛ ਇਕੱਠਾ ਕਰ ਲਿਆ। ਉਹ ਮੈਂ ਕਹਿੰਦਾ ਅਸੀਂ ਗਮਾਇਆ ਹੀ ਗਮਾਇਆ ਬਾਈ, ਕਮਾਇਆ ਕੱਖ ਵੀ ਨਹੀਂ। ਅਸੀਂ ਆਪਣੇ ਬੱਚਿਆਂ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਬੋਲੀ ਨੂੰ ਗਮਾ ਰਹੇ ਹਾਂ, ਅਸੀਂ ਆਪਣੇ ਵਿਰਸੇ, ਆਪਣੇ ਇਤਿਹਾਸ ਨੂੰ ਗਮਾ ਰਹੇ ਹਾਂ। ਕੀ ਫਾਇਦਾ ਹੋਇਆ ਜੇ ਚੰਦ ਛਿੱਕੇ ਇਕੱਠੇ ਕਰ ਲਓਗੇ, ਡਾਲਰ ਇਕੱਠੇ ਕਰ ਲਓਗੇ। ਤੁਹਾਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਆਪਣੇ ਬੱਚਿਆਂ ਨੂੰ ਪੰਜਾਬ ਗੇੜਾ ਮਰਵਾਇਆ, ਪੰਜਾਬ ਦੀ ਧਰਤੀ, ਪੰਜਾਬ ਦੇ ਵਿਰਸੇ, ਪੰਜਾਬ ਦੇ ਇਤਿਹਾਸ ਤੋਂ ਜਾਣੂ ਕਰਾਓ। ਉਹਨਾਂ ਦਾ ਮੋਹ ਪੰਜਾਬ ਦੇ ਪਾਣੀਆਂ ਨਾਲ ਪਵਾਓ, ਉਹਨਾਂ ਦੀ ਯਾਰੀ ਪੰਜਾਬ ਦੀਆਂ ਹਵਾਵਾਂ ਨਾਲ ਪਵਾਓ। ਦੱਸੋ ਕਿ ਇਹ ਸਾਡੀ ਉਹ ਧਰਤੀ ਹੈ ਜਿਹੜੀ ਧਰਤੀ ਦੇ ਉੱਤੇ ਸਾਡੇ ਪੁਰਖਿਆਂ ਦਾ, ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ। ਇਹ ਧਰਤੀ ਨਾਲ ਸਾਡਾ ਕਿਉਂ ਲਗਾ, ਕਿਉਂ ਮੋਹ ਹੈ? ਦੱਸੋ ਯਾਰ। ਹਰ ਸਾਲ ਗੇੜਾ ਮਰਵਾਇਆ ਕਰੋ, ਕਈ ਸਾਲ ਨਹੀਂ ਆਉਂਦੇ। ਇਹ ਕਹਿ ਦਿੰਦੇ ਆ ਕਿ ਕੰਮ ਛੱਡਣਾ ਪਊ, ਘਾਟਾ ਨਾ ਪੈ ਜੇ,
पर ਜਿਹੜਾ ਘਾਟਾ ਦੂਜੇ ਪਾਸੇ ਖਾਓਗੇ ਉਹ ਕਦੇ ਪੂਰਾ ਨਹੀਂ ਹੋਣਾ। ਇਹ ਮੇਰੀ ਗੱਲ ਯਾਦ ਰੱਖਿਓ। ਅੱਜ ਮੈਂ ਪਾਕਿਸਤਾਨ ਬੈਠੇ ਮੇਰੇ ਪੰਜਾਬੀ ਭਰਾਵਾਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਅੱਜ ਉਹਨਾਂ ਨੇ ਲਾਹੌਰ ਦੇ ਵਿੱਚ, ਪਾਕਪਤਨ ਦੇ ਵਿੱਚ, ਫੈਸਲਾਬਾਦ ਦੇ ਵਿੱਚ, ਗੁਜਰਾਂਵਾਲੇ ਦੇ ਵਿੱਚ ਬਹੁਤ ਵੱਡੇ ਇਕੱਠ ਕੀਤੇ ਨੇ ਪੰਜਾਬੀ ਮਾਂ ਬੋਲੀ ਨੂੰ ਬਚਾਉਣ ਦੇ ਲਈ। ਬਾਬੇ ਨਜਮੀ ਵਰਗੇ, ਅਹਿਮਦ ਰਜੇ ਵਰਗੇ, ਅਫਜ਼ਲ ਸ਼ਹਿਰ ਵਰਗੇ, ਅੰਜਮ ਗਿੱਲ ਵਰਗੇ, ਕਈ ਹੋਰ ਮੇਰੇ ਸੱਜਣ ਮਿੱਤਰ ਜਿਹੜੇ ਪਾਕਿਸਤਾਨੀ ਪੰਜਾਬੀ ਭਰਾ ਨੇ, ਉਹਨਾਂ ਨੇ ਵੀ ਬੀੜਾ ਚੁੱਕਿਆ ਹੋਇਆ ਕਿ ਪੰਜਾਬੀ ਨੂੰ ਕਿਸੇ ਵੀ ਰੂਪ ਦੇ ਵਿੱਚ ਆਪਾਂ ਬਚਾਉਣਾ ਹੈ। ਸੋ ਇਸ ਕਰਕੇ ਹਮੇਸ਼ਾ ਤੁਹਾਨੂੰ ਕਹਿੰਦਾ ਰਹਿੰਦਾ ਕਿ ਜਿਹੜੀ ਕੌਮ ਦੀ ਬੋਲੀ ਮਰ ਜਾਂਦੀ ਹੈ ਉਹ ਕੌਮਾਂ ਮਰ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਦੇ ਨਕਸ਼ੇ ਤੋਂ ਮਿਟ ਜਾਂਦੀਆਂ ਨੇ। ਉਹ ਪੰਜਾਬੀਓ ਗੁਲਾਮਾਂ ਦੀ ਬੋਲੀ ਬੋਲਣ ਲੱਗ ਗਏ ਆ, ਗੁਲਾਮਾਂ ਦੀ, ਤੇ ਗੁਲਾਮ ਹਮੇਸ਼ਾ ਪਿੰਜਰੇ 'ਚ ਕੈਦ ਹੁੰਦੇ ਆ। ਗੱਲ ਯਾਦ ਰੱਖਿਓ। ਸਾਨੂੰ ਤਾਨਾ ਮਾਰਦਿਆਂ, ਮਿਹਣਾ ਮਾਰਦਿਆਂ ਪੰਜਾਬੀ ਦੇ ਬਹੁਤ ਵੱਡੇ ਸ਼ਾਇਰ ਫਿਰੋਜ਼ਦੀਨ ਸਰਫ ਨੇ ਕੀ ਲਿਖਿਆ ਹੈ? ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਬਾਬੀਆਂ ਦੀ। ਵੇ ਸਰਫ ਜਿਨ੍ਹਾਂ ਨੇ ਨਾ ਪੁੱਛੀ ਬਾਤ ਮੇਰੀ, ਵੇ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ, ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਬਹੁਤ ਸਸਤੇ 'ਚ ਕਮਾ ਰਹੇ ਹੋ। ਯਾਦ ਰੱਖਿਓ, ਇੱਕੋ ਅਪੀਲ ਕਰਦਾ ਸਮੁੱਚੇ ਪੰਜਾਬੀਆਂ ਨੂੰ, ਹੱਥ ਬੰਨ੍ਹ ਕੇ ਅਪੀਲ ਕਰਦਾ, ਸਕੂਲਾਂ ਦੇ ਵਿੱਚ ਆਪਣੇ ਬੱਚਿਆਂ, ਆਪਣੇ ਜਵਾਕਾਂ ਦੇ ਮਗਰ ਜਾ ਕੇ ਪਤਾ ਕਰੋ ਕਿ ਪੰਜਾਬੀ ਬੋਲਣ 'ਤੇ ਕੋਈ ਪਾਬੰਦੀ, ਕੋਈ ਜੁਰਮਾਨਾ ਤਾਂ ਨਹੀਂ ਆ। ਕੀ ਪੰਜਾਬੀ ਸਹੀ ਪੜ੍ਹਾਈ ਜਾਂਦੀ ਆ? ਘਰੇ ਆ ਕੇ ਪੁੱਛੋ ਆਪਣੇ ਜਵਾਕਾਂ ਨੂੰ ਕਿ ਤੈਨੂੰ ਲਿਖਣਾ ਪੰਜਾਬੀ ਸਹੀ ਆਉਂਦਾ ਹੈ, ਪੜ੍ਹਨਾ ਸਹੀ ਆਉਂਦਾ ਹੈ? ਆਪਾਂ ਹੋਰ ਹੀ ਪਾਸੇ ਤੁਰੇ ਫਿਰਦੇ ਹਾਂ। ਆ ਟਿੱਪਣੀਆਂ ਪੰਜਾਬੀ 'ਚ ਕਰੋ, ਸੁਨੇਹਾ ਪੰਜਾਬੀ 'ਚ ਭੇਜੋ, ਦਸਖਤ ਪੰਜਾਬੀ 'ਚ ਕਰੋ, ਘਰਾਂ ਦੇ ਬੋਰਡ, ਦੁਕਾਨਾਂ ਦੇ ਬੋਰਡ ਪੰਜਾਬੀ 'ਚ ਲਿਖੋ। ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ, ਹਰ ਥਾਂ ਤੇ ਪੰਜਾਬੀ ਨੂੰ ਪਹਿਲ ਦਿਓ। ਇਸ ਕਰਕੇ ਇੰਨੀਆਂ ਬੇਨਤੀਆਂ ਤੁਹਾਨੂੰ ਕਰਦਾ। ਅਖੀਰ ਤੇ ਕਹਿਣਾ ਇੱਕ ਗੱਲ, ਇਹ ਗੱਲ ਹਮੇਸ਼ਾ ਯਾਦ ਰੱਖਿਓ ਤੇ ਹਮੇਸ਼ਾ ਦੁਹਰਾਉਂਦੇ ਰਹੋ ਕਿ ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ, ਮੇਰੇ ਖੂਨ ਨਾਲ ਲਿਖੋ ਮੇਰੀ ਮਾਂ ਬੋਲੀ ਦਾ ਕਾਇਦਾ। ਜਿੰਨਾ ਚਿਰ ਮੇਰੇ ਸਾਹ ਚੱਲਦੇ ਨੇ ਮੇਰੀ ਮਾਂ ਬੋਲੀ ਨਹੀਂ ਮਰ ਸਕਦੀ, ਮੇਰੀ ਮਾਂ ਬੋਲੀ ਨਹੀਂ ਮਰ ਸਕਦੀ। ਬਸ ਜਿੰਨਾ ਚਿਰ ਸਾਹ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਆਪਾਂ ਆਉਣ ਵਾਲੀਆਂ ਨਸਲਾਂ ਨੂੰ ਇਹ ਜਾਗ ਲਾ ਕੇ ਜਾਣੀ ਆ ਕਿ ਇਹ ਸਾਡੀ ਮਾਂ ਹੈ। ਅਸੀਂ ਕਿਸੇ ਕੀਮਤ ਦੇ ਉੱਤੇ ਇਸ ਮਾਂ ਨੂੰ ਬਜ਼ਾਰੂ ਮੰਡੀ 'ਚ ਨਹੀਂ ਵੇਚਣਾ, ਪਰ ਜੋ ਅਸੀਂ ਅੱਜ ਵੇਚ ਰਹੇ ਹਾਂ ਦੁੱਖ ਹੁੰਦਾ ਬਾਈ। ਤਾਂ ਤੁਹਾਨੂੰ ਅਪੀਲ ਕਰਦਾ ਕਿ ਬੋਲੀ ਗਈ ਤਾਂ ਪੰਜਾਬੀ ਗਏ। ਸਵਾਓ ਪੰਜਾਬੀਓ, ਰਲ ਮਿਲ ਕੇ ਆਪਣੀ ਮਾਂ ਬੋਲੀ ਪੰਜਾਬੀ ਨੂੰ। ਉਹ ਨਾ ਹੋਵੇ ਕਿ 21 ਤਰੀਕ ਆਏ ਤੇ ਆਪਾਂ ਸਮਾਗਮ ਕਰ ਲਗੇ, ਵੱਡੇ ਵੱਡੇ ਸਮਾਗਮ ਕਰ ਲੈਂਦੇ ਹਾਂ, ਵੱਡੇ ਵੱਡੇ ਟੈਂਟ ਲਾ ਕੇ ਵੱਡੇ ਵੱਡੇ ਬੁਲਾਰੇ ਬੁਲਾ ਲੈਂਦੇ ਹਾਂ। ਬਸ ਉਹ ਇੱਕ ਦਿਨ ਤੱਕ ਸੀਮਤ ਹੁੰਦਾ ਹੈ। 22 ਨੂੰ ਆਪਾਂ ਫਿਰ ਭੁੱਲ ਜਾਂਦੇ ਹਾਂ ਕਿ ਬੋਲੀ ਦਾ ਵੀ ਸਾਡੇ ਨਾਲ ਕੋਈ ਨਾਤਾ ਹੈ, ਬੋਲੀ ਦਾ ਵੀ ਸਾਡੀ ਜ਼ਿੰਦਗੀ 'ਚ ਕੋਈ ਮਹੱਤਵ ਆ। ਉਹ ਸਾਰੀਆਂ ਗੱਲਾਂ ਭੁਲਾ ਜਾਂਦੇ ਹਾਂ। ਸੋ ਇਸ ਕਰਕੇ ਬਾਈ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਆ, ਬੇਨਤੀ ਹੈ ਯਾਰ, ਗੌਰ ਕਰੋ ਯਾਰ, ਗੌਰ ਕਰੋ। ਬਹੁਤ ਵੱਡੀ ਗੱਲ ਆ, ਮੈਂ ਪਹਿਲਾਂ ਹੀ ਬੋਲਤੀ ਸੀ ਕਿ ਐਸੇ ਸਦੀ ਦੇ ਵਿੱਚ ਸਾਡਾ ਵੀ ਨੰਬਰ ਲੱਗ ਚੁੱਕਿਆ ਕਿ ਅਸੀਂ ਵੀ, ਸਾਡੀ ਬੋਲੀ ਵੀ ਖਾਤਮੇ ਵੱਲ ਵੱਧ ਰਹੀ ਹੈ। ਇਸ ਕਰਕੇ ਫਿਰ ਮੈਂ ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਅੱਜ ਦੇ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਪੰਜਾਬੀ ਜਿਉਂਦੀ ਰਹੀ ਤਾਂ ਪੰਜਾਬੀ ਜਿਉਂਦੇ ਰਹਿਣਗੇ। ਅੱਜ ਮਾਂ ਬੋਲੀ ਦਿਹਾੜੇ ਦੇ ਉੱਤੇ ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਪੰਜਾਬੀਆਂ ਨੂੰ ਢੇਰ ਸਾਰੀਆਂ ਮੁਬਾਰਕਾਂ। ਕੁਝ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ।
ਜੋ ਬੜੀਆਂ ਅਹਿਮ ਨੇ ਕਿ ਦੁਨੀਆ ਦੇ ਵਿੱਚ ਇੱਕ ਗੱਲ ਇਹ ਸਾਫ਼ ਹੋ ਚੁੱਕੀ ਹੈ ਕਿ ਐਸੇ ਸਦੀ ਦੇ ਵਿੱਚ, ਜਿਹੜੀ ਸਦੀ ਦੇ ਵਿੱਚ ਆਪਾਂ ਹੁਣ ਜਿਉ ਰਹੇ ਹਾਂ, ਤਕਰੀਬਨ 1600 ਬੋਲੀ ਹੈ ਜਿਹੜੀ ਉਹ ਮਰ ਜਾਣੀ ਹੈ। ਉਹਨਾਂ ਦੇ ਵਿੱਚੋਂ ਪੰਜਾਬੀ ਵੀ ਇੱਕ ਹੈ। ਇਹ ਕਿੱਡਾ ਚਿੰਤਾ ਦਾ ਵਿਸ਼ਾ ਹੈ, ਕਿੱਡੀ ਫਿਕਰ ਕਰਨ ਵਾਲੀ ਗੱਲ ਹੈ ਕਿ ਸਾਡੀ ਮਾਂ ਬੋਲੀ ਪੰਜਾਬੀ ਵੀ ਮਰਨ ਵੱਲ ਵੱਧ ਰਹੀ ਹੈ। ਪੰਜਾਬੀਓ, ਬੋਲੀਆਂ ਕੱਲਾ ਬੋਲ ਚਾਲ ਕਰਕੇ ਨਹੀਂ ਹੁੰਦਾ ਕਿ ਬੋਲੀ ਕੱਲਾ ਬੋਲਣ ਚੱਲਣ ਦਾ, ਇੱਕ ਦੂਜੇ ਨਾਲ ਗੱਲਬਾਤ ਕਰਨ ਦਾ ਜ਼ਰੀਆ ਨਹੀਂ। ਸਾਡੇ ਗੀਤ, ਸਾਡੀਆਂ ਕਹਾਣੀਆਂ, ਸਾਡੀਆਂ ਕਵਿਤਾਵਾਂ, ਸਾਡੇ ਵਿਰਸੇ, ਸਾਡੇ ਇਤਿਹਾਸ, ਸਾਡੇ ਧਾਰਮਿਕ ਫਲਸਫੇ, ਇਹ ਸਾਰੇ ਬੋਲੀ ਕਰਕੇ ਜਾਉਂਦੇ ਆ। ਜੇ ਇੱਕ ਵਾਰੀ ਬੋਲੀ ਮਾਰ ਲਈ, ਯਾਦ ਰੱਖੋ ਮੇਰੀ ਗੱਲ ਨੂੰ, ਦੁਨੀਆ ਭਰ ਦੀ ਧਨ ਦੌਲਤ ਇਕੱਠੀ ਕਰ ਲਓਗੇ,